ਅਹਿਰਨ ਮਤ ਹਾਂਜੀ ਉੱਥੇ ਅਹਿਰਨ ਮਤ ਵੇਦ ਹਥਿਆਰ ਪੌਖਲਾ ਡਰ ਡਰਦੀ ਹਵਾ ਜਿਹਦੇ ਨਾਲ ਅੱਗ ਥੱਲੇ ਤਪਣੀ ਉਹ ਡਰਦੀ ਹਵਾ ਪੇਟ ਨੂੰ ਸੰਕੋਚ ਅਹਿਰਨ ਮਤ ਵੇਦ ਹਥਿਆਰ ਪੌਖਲਾ ਅਗਨ ਤਪਤਾਓ ਆਗੂ Maharaj ji says that the bellows should be blown so hard, the hammer should be, that understanding should be hit with the hammer so hard that that blind well should become hot like a burning fire. Hanji. ਪੂਰਾ ਤਿਆਰ ਪੂਰੇ ਜ਼ੋਰ ਨਾਲ ਵੱਖੀਆਂ ਨੂੰ ਸੰਕੋਚ ਕੇ ਉਹ ਹਵਾ ਮਾਰਨ ਵਾਲੇ ਜਿਹੜੇ ਬੈਲੋਜ਼ ਹੁੰਦੇ ਉਹ ਖਲਾ ਦੇ ਪੌ ਖਲਾ ਹੇਠਾਂ ਨੂੰ ਉਸ ਜਗ੍ਹਾ ਤੇ ਔਰ ਪੂਰੇ ਜ਼ੋਰ ਨਾਲ ਗੁਰੂ ਇਹਦੇ ਵਿੱਚ ਪਰਮਾਤਮਾ ਦੀ ਤਾਕਤ ਖੁਦ ਪਰਮਾਤਮਾ ਪਰ ਉਹਨੂੰ ਜਿਸ ਤਰ੍ਹਾਂ ਚਿੱਠੀ 'ਚ ਉਹਨਾਂ ਲਿਖਿਆ ਸੀ ਕਿ ਇੰਨਾ ਐਕਸਾਈਟਮੈਂਟ ਨਾਲ ਕਿ ਜ਼ਿੰਦਗੀ ਮੌਤ ਦਾ ਸਵਾਲ ਗੁਰੂ ਇਹਨੂੰ ਸਾਰਾ ਸਮਝਣ ਲਈ ਬਾਅਦ ਵਿੱਚ ਜਦੋਂ ਬਿਲਕੁਲ ਠੀਕ ਹੁੰਦਾ ਉਦੋਂ ਫਿਰ ਉੱਪਰਲਾ ਜਿਹੜਾ ਹਿੱਸਾ ਹੈ ਸਰੀਰ ਦਾ ਜੋ ਆਪਣੀਆਂ ਪਸਲੀਆਂ ਤੱਕ ਪਸਲੀਆਂ ਤੋਂ ਉੱਪਰਲਾ ਹਿੱਸਾ ਇਹ ਨਹੀਂ ਹਿਲਣਾ ਚਾਹੀਦਾ ਹੇਠਾਂ ਤਾਂ ਤਾਕਤ ਸਾਰੀ ਥੱਲੇ ਵੱਜਦੀ ਜਦੋਂ ਉੱਪਰਲਾ ਹਿੱਸਾ ਹਿਲਦਾ ਹੈ ਤਾਂ ਪਰਮਾਤਮਾ ਜਿਹੜਾ ਹਥੌੜਾ ਬਣਿਆ ਉਹ ਤਾਕਤ ਕੁਛ ਇੱਥੇ ਖਰਚ ਹੋ ਜਾਂਦੀ ਉੱਪਰ ਜਿਹੜੀ ਜਦੋਂ ਸਰੀਰ ਉੱਪਰੋਂ ਹਿਲਦਾ ਉਹ ਸਾਰੀ ਤਾਕਤ ਨੂੰ ਥੱਲੇ ਵਰਤਣ ਸਾਰੀ ਓਨਲੀ ਦ ਲੋਅਰ ਪਾਰਟ ਆਫ ਦ ਬੋਡੀ the tummy and below that should only move. And what is happening here actually ke jo jhutha vishwas we are believing this is my child, it's a falsehood. O Paramatma da bachcha, we are believing this is my land, O Paramatma di dharti. We are believing this is my body, E Paramatma di ਉਹਨੇ ਬਣਾਇਆ ਉਹ ਚਲਾ ਰਿਹਾ ਉਹਨੂੰ ਜਦੋਂ ਦਿਲ ਕੀਤਾ ਖਿਲਾਰ ਦੇਣਾ ਜਿੰਨੇ ਆਪਣੇ all our beliefs are false beliefs. This is my body, this is false belief. It's not, it's his body. This body is in his hands. This is my land. All land is his. These are my children, my house, my. All these are false beliefs.
And this hammer breaks those false beliefs. Please understand that. ये जो हथौड़ा उन झूठे विश्वासां नूं तोड़दा, जिन्ना चिर वो विश्वास नहीं टुटदे, ये सुरती ने हेठां नूं वगी जाना. He hammers at that false beliefs, the wrong understanding. फिर पूरी ताकत ना गुरु अमृत वेले ये सिमरन एक्चुअली अमृत वेले दा सो अमृत वेले बहुत ताकत नाल करना चाहिए ज्यादा तो ज्यादा बार ते फिर सारा दिन इतना पावरफुल सिमरन मोस्ट पावरफुल प्यूरिफाइंग प्रोसेस आई कॉल इट मोस्ट पावरफुल. इस तो तकड़ा सिमरन दुनिया विच कोई नहीं है जो महाराज जी उन्होंने बख्शिया. हाँ, सारे संसार दे धर्मां कोल किसे कोल इहदे तो तकड़ा सिमरन नहीं. What a blessing. Maharaj ji himself hammers at the false beliefs. बंधन उन्ना दा करके बंधन पड़े. Because of those false beliefs we are in bondages, imprisoned in the cycle of birth and death and sufferings. वो झूठे विश्वासां दा करके उत्थे रहना जी ते महसूस करना कि सुरती उपर नूं वगदी, महसूस करना उत्थों कोई चीज उपर नूं जिस तरह आप बन के हथौड़ा वजदा नी झूठे विश्वासी उते. आप बन के हथौड़ा वजदा नी झूठे विश्वासी उते. आप के हथौड़ा वजदा नी झूठे विश्वास आप बन के हथौड़ा वजदा नी झूठे विश्वास आप बन के हथौड़ा वजदा नी झूठे आप बन के हथौड़ा वजदा नी झूठे विश्वास आप
ਵਾਹਿਗੁਰੂ ਵਾਹਿਗੁਰੂ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ ਆਦਿ ਸੱਚ ਜੁਗਾਦਿ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ। ਜੇ ਆਪਾਂ ਕੁਛ ਥੋੜ੍ਹੇ ਹੋਰ ਜੋ ਸ਼ੇਰੇ ਪੰਜਾਬ ਦੇ ਰਾਜ ਵਿੱਚ ਯੂਰਪੀਅਨ ਤੇ ਅਮਰੀਕਨ ਨੌਕਰ ਸਨ, ਉਹਨਾਂ ਵਿੱਚੋਂ ਕੁਝ ਹੋਰ ਦੇ ਆਪਾਂ ਦੇਖਾਂਗੇ, ਵਿਚਾਰਾਂ ਦਰਸ਼ਨ ਕਰਾਂਗੇ। ਮਿਸਟਰ ਅਲਾਰਡ ਆਪਾਂ ਜਿਸ ਤਰ੍ਹਾਂ ਦੇਖਿਆ ਕਿ ਉਹ ਫਰਾਂਸ ਤੋਂ ਸੀ ਅਤੇ ਮਿਸਟਰ ਵੈਂਤੂਰਾ ਇਟਲੀ ਤੋਂ। ਇਸੇ ਤਰ੍ਹਾਂ ਮਿਸਟਰ ਆਵੀਥਬੀਲ ਇਟਲੀ ਦੇ ਇੱਕ ਸ਼ਹਿਰ ਇਗਰੋਲੋ ਵਿੱਚ 1791 ਵਿੱਚ ਪੈਦਾ ਹੋਏ। ਔਰ 16 ਸਾਲ ਦੀ ਉਮਰ ਵਿੱਚ 1807 ਵਿੱਚ ਇਹ ਇਟਲੀ ਦੀ ਫੌਜ ਵਿੱਚ ਭਰਤੀ ਹੋ ਗਿਆ। ਔਰ ਜਦੋਂ ਨੈਪੋਲੀਅਨ ਨੇ ਇਟਲੀ ਫਤਿਹ ਕਰ ਲਈ, ਇਟਲੀ ਨੂੰ ਜਿੱਤ ਲਿਆ, ਤੇ ਫਿਰ ਇਟਲੀ ਦੀਆਂ ਫੌਜਾਂ ਨੂੰ ਵੀ ਨੈਪੋਲੀਅਨ ਦੇ ਨਾਲ ਹੋ ਕੇ ਲੜਨਾ ਪਿਆ ਬਾਕੀ ਦੇਸ਼ਾਂ ਨੂੰ ਜਿੱਤਣ ਲਈ। ਸੋ ਉਹਨਾਂ ਦਿਨਾਂ ਵਿੱਚ ਮਿਸਟਰ ਆਵੀਥਬੀਲ ਕਈ ਲੜਾਈਆਂ ਵਿੱਚ ਲੜਿਆ। ਫਿਰ 1815 ਵਿੱਚ ਜਦੋਂ ਵਾਟਰਲੂ ਦੀ ਜੰਗ ਵਿੱਚ ਨੈਪੋਲੀਅਨ ਦੀ ਹਾਰ ਹੋ ਗਈ, ਤਾਂ ਕਿਉਂਕਿ ਇਹ ਵੀ ਨੈਪੋਲੀਅਨ ਦੇ ਮਦਦਗਾਰ ਸੀ, ਇਹਨਾਂ ਸਾਰਿਆਂ ਦੀ ਵੀ ਛੁੱਟੀ ਹੋ ਗਈ, ਜਿਸ ਤਰ੍ਹਾਂ ਮਿਸਟਰ ਵੈਂਤੂਰਾ ਦੀ। ਉਸ ਤੋਂ ਬਾਅਦ ਮਿਸਟਰ ਵੈਂਤੂਰਾ ਤੇ 1822 ਵਿੱਚ ਲਾਹੌਰ ਪਹੁੰਚਿਆ। ਮਿਸਟਰ ਆਵੀਥਬੀਲ ਉਹ ਫੌਜ ਵਿੱਚੋਂ ਜਦੋਂ ਖਾਰਜ ਹੋ ਗਿਆ ਤੇ ਇਹ ਵੀ ਤਹਿਰਾਨ ਆ ਗਿਆ, ਈਰਾਨ। ਔਰ ਈਰਾਨ ਆ ਕੇ ਈਰਾਨ ਵਿੱਚ ਉਸ ਵੇਲੇ ਫਤਿਹ ਅਲੀ ਸ਼ਾਹ ਨਾਂ ਦਾ ਰਾਜਾ ਸੀ। ਉਸ ਦੇ ਦੋ ਬੇਟੇ ਸਨ, ਇੱਕ ਅਬਾਸ ਅਲੀ ਮਿਰਜ਼ਾ ਔਰ ਇੱਕ ਮੁਹੰਮਦ ਅਲੀ ਮਿਰਜ਼ਾ। ਅਬਾਸ ਅਲੀ ਮਿਰਜ਼ਾ ਔਰ ਫਤਿਹ ਅਲੀ ਸ਼ਾਹ ਇਹ ਦੋਵੇਂ ਪਿਓ ਪੁੱਤ ਇਕੱਠੇ ਸਨ। ਔਰ ਫਤਿਹ ਅਲੀ ਸ਼ਾਹ ਦਾ ਇੱਕ ਲੜਕਾ ਮੁਹੰਮਦ ਅਲੀ ਸ਼ਾਹ, ਉਸਨੇ
ਆਪਣੀ ਵੱਖਰੀ ਫੌਜ ਬਣਾ ਲਈ ਆਪਣੇ ਪਿਓ ਨਾਲ ਲੜਨ ਲਈ। ਇਹ ਮੁਸਲਮਾਨਾਂ ਵਿੱਚ ਆਮ ਹੁੰਦਾ ਆਇਆ ਹੈ ਕਿ ਸੋ ਮੁਹੰਮਦ ਅਲੀ ਮਿਰਜ਼ਾ ਨੇ ਆਵੀ ਤਬੀਲ ਨੂੰ ਆਪਣੀ ਫੌਜ ਵਿੱਚ ਭਰਤੀ ਕਰ ਲਿਆ। ਆਵੀ ਤਬੀਲ ਜਦੋਂ ਇਟਲੀ ਦੀ ਫੌਜ ਵਿੱਚੋਂ ਖਾਰਜ ਹੋਇਆ ਤੇ ਇਸ ਦਾ ਕੈਪਟਨ ਦਾ ਅਹੁਦਾ ਸੀ। ਈਰਾਨ ਵਿੱਚ ਮੁਹੰਮਦ ਅਲੀ ਮਿਰਜ਼ਾ ਨੇ ਇਸ ਨੂੰ ਆਪਣੀ ਫੌਜ ਵਿੱਚ ਭਰਤੀ ਕਰ ਲਿਆ। ਅਜੇ ਥੋੜ੍ਹੇ ਦਿਨ ਹੀ ਹੋਏ ਸਨ ਇਸ ਨੂੰ ਭਰਤੀ ਹੋਏ ਨੂੰ ਕਿ ਮੁਹੰਮਦ ਅਲੀ ਮਿਰਜ਼ਾ ਨੇ ਆਪਣੇ ਬਾਪ ਦੀ ਫੌਜ 'ਤੇ ਹਮਲਾ ਕਰ ਦਿੱਤਾ। ਉਸ ਲੜਾਈ ਵਿੱਚ ਮੁਹੰਮਦ ਅਲੀ ਮਿਰਜ਼ਾ ਮਾਰਿਆ ਗਿਆ ਤੇ ਮਿਸਟਰ ਆਵੀ ਤਬੀਲ ਉਹਦੀ ਫੌਜ ਵਿੱਚ ਸੀ, ਇਸ ਕਰਕੇ ਇਹ ਵੀ ਉੱਥੋਂ ਵਿਹਲਾ ਹੋ ਗਿਆ। ਪਰ ਜੋ ਈਰਾਨ ਦਾ ਰਾਜਾ ਸੀ ਉਸ ਵੇਲੇ ਫਤਿਹ ਅਲੀ ਸ਼ਾਹ, ਇਸ ਨੇ ਉਸ ਤਾਈਂ ਪਹੁੰਚ ਕੀਤੀ ਤੇ ਫਤਿਹ ਅਲੀ ਸ਼ਾਹ ਨੇ ਇਸ ਨੂੰ ਆਪਣੀ ਫੌਜ ਵਿੱਚ ਰੱਖ ਲਿਆ। ਪਰ ਇਹਦਾ ਉੱਥੇ ਦਿਲ ਨਹੀਂ ਲੱਗਦਾ ਸੀ ਤੇ ਜੋ ਹਿੰਦੁਸਤਾਨ ਤੋਂ, ਪੰਜਾਬ ਤੋਂ ਯੂਰਪ ਦੇ ਸੈਲਾਨੀ ਲੋਕ ਆਉਂਦੇ ਜਾਂਦੇ, ਸੈਲਾਨੀ ਹੁੰਦੇ ਜੋ ਸੈਰ ਕਰਨ ਆਉਂਦੇ, ਔਰ ਉਹਨਾਂ ਜ਼ਮਾਨਿਆਂ ਵਿੱਚ ਟੀਵੀ ਟੈਲੀਫੋਨ ਤੇ ਹੁੰਦੇ ਨਹੀਂ ਸਨ, ਅਖਬਾਰਾਂ ਵੀ ਬਹੁਤ ਥੋੜ੍ਹੀਆਂ ਸਨ, ਤੇ ਲੋਕ ਜੋ ਸੈਲਾਨੀ ਹੁੰਦੇ ਸਨ ਇਹ ਆਪਣੇ ਸਫ਼ਰਨਾਮੇ ਲਿਖਦੇ ਹੁੰਦੇ ਸਨ ਕਿ ਮੈਂ ਕਿੱਥੇ ਕਿੱਥੇ ਗਿਆ ਤੇ ਉੱਥੇ ਕੀ ਕੁਛ ਦੇਖਿਆ। ਤੇ ਬਹੁਤ ਸੈਲਾਨੀਆਂ ਤੋਂ ਆਵੀ ਤਬੀਲ ਨੂੰ ਪਤਾ ਲੱਗਾ ਕਿ ਪੰਜਾਬ ਵਿੱਚ ਖਾਲਸਾ ਨਾਂ ਦਾ ਰਾਜ ਹੈ ਤੇ ਉਹ ਬਹੁਤ ਆਲਾ ਰਾਜ ਹੈ। ਤੇ ਫਿਰ ਇਸ ਨੂੰ ਕਿਸੇ ਨੇ ਦੱਸਿਆ ਕਿ ਬਾਦਸ਼ਾਹ ਰਣਜੀਤ ਸਿੰਘ ਦੇ ਫੌਜ ਵਿੱਚ ਇੱਕ ਹੋਰ ਇਟਾਲੀਅਨ ਵੀ ਹੈ, ਉਸ ਦਾ ਨਾਂ ਹੈ ਮਿਸਟਰ ਵੈਂਤੂਰਾ। ਮਿਸਟਰ ਆਵੀ ਤਬੀਲ ਵੀ ਇਟਲੀ ਤੋਂ ਹੈ। ਹੁਣ ਇਸ ਤੋਂ ਅੱਗੇ ਕੀ ਹੁੰਦਾ ਹੈ ਆਪਾਂ ਕੱਲ੍ਹ ਨੂੰ ਵਿਚਾਰਾਂਗੇ। ਹਾਂਜੀ। ਸਾਸ ਸਾਸ ਪ੍ਰਭ ਮਨ ਸੰਭਾਲੇ। ਮਹਾਰਾਜ ਜੀ ਕਹਿੰਦੇ ਹਰ ਇੱਕ ਸਵਾਸ ਦੇ ਨਾਲ ਆਪਣੇ ਮਨ ਨੂੰ ਰੱਖਣਾ, ਸੁਰਤੀ ਨੂੰ। Maharaj ji says that do Simran while riding the breathing system and keeping the consciousness with the breath. ਕਹਿੰਦੇ ਕਿ ਸਵਾਸਾਂ ਦੇ ਨਾਲ ਅੰਦਰ ਬਾਹਰ ਜਾਣਾ ਤੇ ਅੰਦਰ ਜਾਂਦਿਆਂ ਵਾਹੇ, ਬਾਹਰ ਆਉਂਦਿਆਂ ਗੁਰੂ, ਸਿਮਰਨ ਸਿਮਰਨ। ਸਾਸ ਸਾਸ ਪ੍ਰਭ ਮਨ ਹੈ ਸੰਭਾਲੇ,
ਸਾਸ ਸਾਸ ਪ੍ਰਭ ਮਨ ਹੈ ਸੰਭਾਲੇ। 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 ਸੋ ਤਨ ਸੰਚੋ ਜੋ ਚਾਲੈ ਨਾਲੇ। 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 ਮਹਾਰਾਜ ਜੀ ਕਹਿੰਦੇ ਕਿ ਅਸਲੀ ਦੌਲਤ ਆਪਣੀ ਸੁਰਤੀ ਦੀ ਹਾਲਤ ਹੈ। ਆਪਣੀ ਅਸਲੀ ਦੌਲਤ ਸੁਰਤੀ ਦੀ ਹਾਲਤ ਹੈ। ਤੇ ਸੁਰਤੀ ਦੀ ਹਾਲਤ ਬਹੁਤ ਨੋਬਲ ਬਣਾਉਣੀ, ਬਹੁਤ ਆਲਾ ਬਣਾਉਣੀ, ਇਹੀ ਅਸਲੀ ਦੌਲਤ ਹੈ। ਇਹੀ ਅਸਲੀ ਦੌਲਤ ਹੈ। ਤੇ ਸੁਰਤੀ ਹਮੇਸ਼ਾ ਆਪਣੇ ਨਾਲ ਰਹਿੰਦੀ, ਸੋ ਇਹ ਅਸਲੀ ਦੌਲਤ ਹਮੇਸ਼ਾ ਆਪਣੇ ਨਾਲ ਚੱਲਦੀ। ਆਪਾਂ ਜਿੱਥੇ ਵੀ ਜਾਈਏ ਇਹ ਦੌਲਤ ਆਪਣੇ ਨਾਲ ਜਾਂਦੀ। ਕਿਸੇ ਦੀ ਇੰਡੀਆ ਵਿੱਚ ਕੋਈ ਜ਼ਮੀਨ ਹੈ, ਉਹ ਕੈਨੇਡਾ ਚਲੇ ਜਾਂਦਾ, ਉਹ ਜ਼ਮੀਨ ਤੇ ਨਾਲ ਨਹੀਂ ਜਾਂਦੀ ਨਾ, ਪਰ ਇਹ ਦੌਲਤ ਜਿੱਥੇ ਵੀ ਆਪਾਂ ਜਾਂਦੇ ਹਾਂ ਉੱਥੇ ਜਾਂਦੀ। ਮਹਾਰਾਜ ਜੀ says that your wealth, your only wealth is the richness of your consciousness. And that is the true wealth. It cannot be diminished, it cannot be burnt, it cannot be stolen, it cannot be buried. It stays with you, it moves with you. Wherever you go, it goes with you. And this true wealth is the source of your real happiness. All other wealths cannot give you true lasting happiness because they cannot transform your conscience. ਕਹਿੰਦੇ ਕਿ ਸੁਰਤੀ ਦੀ ਹਾਲਤ, ਸੁਰਤੀ ਪਵਿੱਤਰ ਹੋਣੀ, ਸੁਰਤੀ ਬਹੁਤ ਸੋਹਣੀ ਹੋਣੀ, ਪਿਆਰਾਂ ਵਾਲੀ ਸੁਰਤੀ ਹੋਣੀ, ਨਿਮਰਤਾ ਵਾਲੀ ਸੁਰਤੀ ਹੋਣੀ, ਇਹੀ ਤੇਰਾ ਧਨ ਹੈ। ਇਹੀ ਇਸ ਧਨ ਨੇ ਤੈਨੂੰ ਸੁੱਖ ਦੇਣਾ ਹੈ। ਜੋ ਬਾਹਰ ਧਨ ਪਿਆ ਹੈ, ਬੈਂਕਾਂ 'ਚ ਧਨ ਪਿਆ ਹੈ, ਜ਼ਮੀਨਾਂ ਕੋਠੀਆਂ 'ਚ ਧਨ ਪਿਆ ਹੈ, ਉਹ ਤੈਨੂੰ ਅਸਲੀ ਸੁੱਖ ਨਹੀਂ ਦੇ ਸਕਦੇ। ਤੇ ਤੂੰ ਆਪਣਾ ਅਸਲੀ ਧਨ ਇਕੱਠਾ ਕਰ। He says, ਸੋ ਧਨ ਸੰਚੋ ਇਕੱਠਾ ਕਰੋ। He says, gather the true wealth of yourself. And how? By doing the Simran with breath while going
So riding the breath, while going in we are going to say silently Vahe, and coming out Guru, and then feeling the gaps. Hanji, Hanji. Vaheguru. Kariye ji swasa ਨਾਲ ਸੇ ਬਾਅਦ ਵਿੱਚ ਇਹਦੀ ਪ੍ਰੈਕਟਿਸ ਕਰਨੀ ਜੀ ਪਲੀਜ਼ ਰੋਜ਼ ਆਪਾਂ ਇਹਦੀ ਪ੍ਰੈਕਟਿਸ ਕਰਨੀ ਬਹੁਤ ਬੀਬੀ ਸੀ ਇੱਕ ਚਿੱਠੀ ਹੈ ਬਰਮਿੰਗਮ ਇੰਗਲੈਂਡ ਤੋਂ Dear most Babaji, when this human body was about 4 years of age, I would see visions of deep colors, mainly dark blue, dark green, and dark brown, especially when the body would be experiencing some illness. After the visions, the body would be sweating and exhausted, as if awoken from a nightmare. Recently in meditation in Sangat, whilst listening to the Khajana Darshan, this vision came back again. Please, could you clarify the meaning of these visions? Colors. ਬੇਟੇ ਜੋ ਤੁਹਾਨੂੰ ਰੰਗ ਦਿਸਦੇ ਸੀ ਗੂੜਾ ਨੀਲਾ ਰੰਗ ਗੂੜਾ ਹਰਿਆ ਰੰਗ ਤੇ ਬਰਾਊਨ ਰੰਗ ਖਾਕੀ ਰੰਗ ਇਹ ਤੁਹਾਡੇ ਪਿਛਲੇ ਜਨਮ ਦੀ ਭਗਤੀ ਦੀ ਸਟੇਜ ਸੀ ਬਰਾਊਨ ਰੰਗ ਜੋ ਹੈ ਉਹ ਆਪਣੇ ਅੰਨੇ ਖੂਹ ਤੋਂ ਉੱਪਰ ਹੁੰਦਾ ਸੋ ਪਿਛਲੇ ਜਨਮਾਂ ਵਿੱਚ ਤੁਸੀਂ ਜੋ ਮੈਡੀਟੇਸ਼ਨ ਕੀਤੀ ਉਹਨੇ ਤੁਹਾਨੂੰ ਅੰਨੇ ਖੂਹ ਵਿੱਚੋਂ ਕੱਢ ਲਿਆ ਸੀ ਔਰ ਜੋ ਹਰਿਆ ਰੰਗ ਤੁਹਾਨੂੰ ਦਿਸਦਾ ਸੀ ਉਸ ਦਾ ਮਤਲਬ ਸੀ ਕਿ ਤੁਹਾਡੀ ਪਿਛਲੀ ਭਗਤੀ ਦਾ ਕਰਕੇ ਤੁਹਾਡੇ ਅੰਦਰ ਪਰਮਾਤਮਾ ਲਈ ਪਿਆਰ ਵੀ ਸੀ ਤੇ ਜੋ ਨੀਲਾ ਰੰਗ ਦਿਸਦਾ ਸੀ ਉਸ ਦਾ ਮਤਲਬ ਹੁੰਦਾ ਕਿ ਤੁਸੀਂ ਪਰਮਾਤਮਾ ਬਾਰੇ ਕੁਝ ਗੱਲ ਕਰ ਵੀ ਸਕਦੇ ਸੀ ਪਿਛਲੇ ਜਨਮ ਦੀ ਭਗਤੀ ਦੇ ਤਜਰਬੇ ਤੋਂ ਤੁਸੀਂ ਪਰਮਾਤਮਾ ਬਾਰੇ ਕੁਝ ਗੱਲ ਕਰ ਵੀ ਸਕਦੇ ਹੋ The 3 colors which were seen by this person when he was very young, brown,
that means that the consciousness had come out of the blind well. So this is the result of previous lives' meditation. And the green color signified that consciousness was carrying some love for the divine. And blue color, that consciousness was capable of expressing somewhat the experiences he had had in the previous lives. Also lately I have been able to feel the weight of the breath. And when the body is still, the past and future are not known, and the wavering mind is stilled, the weight of the breath feels silky and light. Again, Babaji, what does this mean? ਇਹਨਾਂ ਲਿਖਿਆ ਜੀ ਕਿ ਜਦੋਂ ਸਵਾਸਾਂ ਨਾਲ ਸਿਮਰਨ ਕਰਦਾ ਤੇ ਪਹਿਲਾਂ ਮੈਨੂੰ ਸਵਾਸ ਬਹੁਤ ਭਾਰੀ ਲੱਗਦੇ ਤੇ ਫਿਰ ਜਦੋਂ ਸਰੀਰ ਬਿਲਕੁਲ ਨਿੱਠ ਕੇ ਬੈਠ ਜਾਂਦਾ, ਬਿਲਕੁਲ ਹਿਲਦਾ ਨਹੀਂ, ਤੇ ਮਨ ਵੀ ਬਿਲਕੁਲ ਅੰਦਰ ਸਵਾਸਾਂ ਦੇ ਨਾਲ ਗਿੱਝ ਜਾਂਦਾ, ਤੇ ਉਦੋਂ ਮੈਂ ਦੇਖਦਾ ਕਿ ਮੇਰੇ ਸਵਾਸ ਬਹੁਤ ਹਲਕੇ ਹੁੰਦੇ, ਬਹੁਤ ਹੀ ਹਲਕੇ। ਇਸ ਤਰ੍ਹਾਂ ਕਿਉਂ? ਜੀ ਜੋ ਆਪਾਂ ਨੂੰ ਖਿਆਲ ਆਉਂਦੇ ਹਨ, ਆਪਣੇ ਮਨ ਵਿੱਚ ਜੋ ਖਿਆਲ ਆਉਂਦੇ, ਉਹ ਫਿਜ਼ੀਕਲ ਐਂਟੀਟੀ ਹੈ। ਆਪਣੇ ਖਿਆਲਾਂ ਦਾ ਵਜ਼ਨ ਹੁੰਦਾ ਹੈ, ਭਾਰ ਹੁੰਦਾ ਹੈ। ਉਦਾਸੀ ਦੇ ਖਿਆਲ, ਨੈਗੇਟਿਵ, ਨਾ ਪੱਖੀ ਖਿਆਲ, ਉਹ ਬਹੁਤ ਭਾਰੇ ਹੁੰਦੇ ਹਨ। ਜਦੋਂ ਆਪਾਂ ਬਹੁਤ ਉਦਾਸ ਹੋਈਏ, ਨਾ ਪੱਖੀ ਖਿਆਲ ਅੰਦਰ ਹੋਣ, ਉਦੋਂ ਆਪਾਂ ਜੇ ਤੁਰੀਏ ਤੇ ਆਪਾਂ ਨੂੰ ਆਪਣਾ ਸਰੀਰ ਬਹੁਤ ਭਾਰਾ ਦਿਸੂਗਾ, ਆਪਾਂ ਜਲਦੀ ਤੁਰ ਨਹੀਂ ਸਕਾਂਗੇ, ਕਿਉਂਕਿ ਉਹਨਾਂ ਖਿਆਲਾਂ ਦਾ ਭਾਰ ਹੈ। ਤੇ ਜਦੋਂ ਮਨ ਖਾਲੀ ਹੋ ਗਿਆ, ਮਨ ਖਲੋ ਗਿਆ, ਖਾਲੀ ਹੋ ਗਿਆ, ਤੇ ਉਹਦੇ ਵਿੱਚ ਕੋਈ ਖਿਆਲ ਨਹੀਂ ਸੀ, ਤੇ ਖਾਲੀ ਜੋ ਮਨ ਜਿਹੜੀ ਪਵਿੱਤਰ, ਉਹ ਸਿਰਫ ਸੁਰਤੀ ਰਹਿ ਗਈ, ਇਕੱਲੀ ਪਵਿੱਤਰ ਸੁਰਤੀ। ਉਸ ਪਵਿੱਤਰ ਸੁਰਤੀ ਦਾ ਬਿਲਕੁਲ ਹੀ ਭਾਰ ਨਹੀਂ ਹੈ। So the sad, more negative thoughts carry more weight, and vice versa. Happy, positive thoughts, their weight is very less. And when our consciousness is empty of thoughts through meditation, then there is no weight of our consciousness. And the body feels very light too, because body is carrying the mind, and mind. So, बहुत जरूरी जी कि ਆਪਾਂ ਕਦੀ ਦੇਖ ਲੈਣਾ, ਜਦੋਂ ਉਦਾਸ ਹੋਵਾਂਗੇ ਸਰੀਰ ਬਹੁਤ ਭਾਰਾ ਦਿਸੂ, ਤੁਰਨਾ ਔਖਾ ਹੋ, ਬਹੁਤਾ ਹਿੱਲਣ ਜੁਲਣ ਨੂੰ, ਉੱਠਣ ਬੈਠਣ ਨੂੰ ਜੀ ਨਹੀਂ ਕਰੂ, ਕਿਉਂਕਿ ਭਾਰਾ ਹੋ ਗਿਆ। ਹਾਂਜੀ, ਇਹ ਰਸਨਾ ਤੁਨ ਰਸ ਰਾਜ ਰਹੀ,
तेरी प्यास न जाए, प्यास न जाए होरत किते जिचर हर रस पल्ले न पाए, हर रस पाए पल्ले पल्ले पिए हर रस बहुड़ न तृष्णा लागे आए, ये हर रस करमी पाईए सतगुर मिले जिस आए। महाराज जी कहते जिहड़ी रसना प्यारा ना परमात्मा दा नाम लैंदी उन्नू परमात्मा दे प्यारां दा रस आउंदा, वो रज जांदी, ਉਹਦਾ बोलण ਨੂੰ जी नहीं करदा। ते कहंदे पर ये हर रस जदों पर गुरु कर्म करे मेहर करे तो ਉਹਦੇ ਕੋਲੋਂ मिलता है। यह हर रस कर्मी पाइए सतगुर मिले जिसे। Maharaj ji says that when reciting his name and singing his glories become enjoyable to us, then our tongue becomes enjoyable to us because our tongue is feeling his love, our tongue is drinking his love, and that love is received from the Guru by Guru's grace, by Guru's grace. क्यों पर वो गुरु कोलों मिलदा हर रस। और इत्थे गल ते कही गई पर नाल केड़ी गल जिहड़ी है पर कही नहीं गई कि ये उन्ना चिर नहीं मिलदा जिन्ना चिर इहदी कीमत ना पाईए, जिन्ना चिर इस रस लैन दा अपने अंदर बिरहा नहीं पैदा। But this divinely taste of his love can only be had when we become thirsty of that love, thirsty of that God's love. So we have to feel the pain. First we must feel the thirst. We must feel the pain that I'm depriving myself from that divinely love. To birha, birha. Birha birha akhiye, birha tu sultan. इस चीज़ ਨੂੰ ਆਪਾਂ ਚੰਗੀ ਤਰ੍ਹਾਂ ਸਮਝਣਾ ਜੀ। That pain is the ruler. That pain makes the Guru feel merciful to us. If we don't feel the pain, then no mercy is going to be had in the Guru. And birha, birha the pain, ਜਦੋਂ ਆਪਣੇ ਅੰਦਰ ਉਹ ਆਪਾਂ ਨੂੰ ਲੱਗੂ ਜੀ ਕਿ ਮੈਨੂੰ ਚਾਹੀਦਾ, ਮੈਨੂੰ ਬਹੁਤ ਜ਼ਰੂਰੀ ਚਾਹੀਦਾ ਹਰ ਰਸ, ਜਦੋਂ ਆਪਾਂ ਉਹਦੇ ਲਈ ਤੜਫਾਂਗੇ ਤੇ ਫਿਰ ਆਪਣਾ ਸੁਰਤੀ ਆਪਣੇ ਆਪ ਉੱਪਰ ਨੂੰ ਚੜ੍ਹਨੀ ਹੈ। When we feel the pain of the deprivation of that divinely love, then our consciousness, that pain takes our consciousness upward. So the birha, that pain
is everywhere in the state of the present. We would feel that pain everywhere in the state of the present, starting from the down below to the top of the head. More in the heart area. So that pain is very tall and high, tall and high. High means divinely. Divinely. Uchda lamda while staying at the heart. Uchda lamda birhadave tud tak de hath ve maya. Pain of separation is the ruler. Maharaj says, this pain is going to rule you. This pain is going to decide whether you deserve to be whether you deserve Guru's grace or not. So this pain's hands reach the divine, because this pain is going to inform the Guru that whether you should be blessed or not. How beautiful. Uchda lamda birhadave tud tak de hath ve maya. Uchda lamda birhadave tud tak de hath ve Uchda lamda birhadave tud tak de hath ve maya. Uchda lamda कर्म करावे तैंडे कोलों फड़ के तेरा हाथ वे माया. ये हर रस कर्मी पाइए और ये बिरहड़ाई कर्म कराउंदा है गुरु को. कर्म करावे कर्म करावे तैंडे कोलों फड़ के तेरा हाथ वे माया. कर्म करावे
आप बनाया सुल्तान जी नू किंज मोड़ेगा ओनू दस वे माया। तू आप बिरहा नू राजा बनाया है, बादशाह बनाया है कि बादशाह जो हुक्म करूगा वो होगा। You yourself has established the pain of separation as a ruler. You yourself has said that whatever the ruler says, that will happen. If the pain of separation says that you should be forgiven, you should be blessed, then that's going to happen. Then Guru would do that, whatever you tell the Guru. So how would you say no to the Guru? Because you yourself have established the pain of separation as the ruler, as the decider, judge. Okay. आप बनाया सुल्तान जी नू किंज मोड़ेगा ओनू दस वे माया। आप बनाया सुल्तान जी नू किंज मोड़ेगा ओनू दस वे माया। आप बनाया सुल्तान वे जीनू किंज मोड़ेगा ओनू दस वे माया। आप बनाया सुल्तान किंज मोड़ेगा ओनू दस वे माया। आप बनाया सुल्तान जीनू किंज मोड़ेगा ओनू दस वे माया। ये हर रस कर्मी पाइयै सतगुर मिले जिस आए। कह नानक अनरस सब विसरै जा हर रस पल्लै पाए। And when our tongue tastes that divine love, then she only wants to talk about him. She only wants to talk his blessings. She only wants to sing his love songs. Hanji. वो process किस तरह होता जी? What happens when the mergence with God happens? Yesterday we saw that Maharaj says that a very difficult test is given to the one who reaches that territory.
ਉੱਥੇ ਕੀ ਹੁੰਦਾ ਕਿ at that stage one sees oneself as light and sound. ਸੱਚ ਸਿਮਰਿਐ ਹੋਵੈ ਪ੍ਰਗਾਸ। ਤੇ ਉਦੋਂ ਆਪਾਂ ਨੂੰ ਆਪਣਾ ਆਪ ਪ੍ਰਕਾਸ਼ ਦਿਸਦਾ ਤੇ ਨਾਲ ਆਵਾਜ਼ ਅਨਹਦ ਸ਼ਬਦ। ਆਤਮਾ ਪ੍ਰਾਤਮਾ ਏਕੈ ਕਰੇ। ਤੇ ਨਾਲ ਹੀ ਆਪਾਂ ਨੂੰ ਦਿਸਦਾ ਕਿ ਸਭ ਕੁਛ, ਇਹ ਸਾਰੇ ਪ੍ਰਾਣੀ, ਇਹ ਪ੍ਰਕਾਸ਼ ਹੀ ਹਨ, ਉਹਦੀ ਜੋਤ ਹੀ ਹਨ। ਇਹ ਚੱਲਦੀ ਫਿਰਦੀ ਉਹਦੀ ਜੋਤ ਹਨ। At that stage we realize ourselves as the divine light and the divine sound. And simultaneously the knowledge happens that everybody is this divine light and this divine sound. ਉਦੋਂ ਫਿਰ ਜਦੋਂ ਆਪਾਂ ਲੇਟਾਂਗੇ ਤੇ ਆਪਣੇ ਵਿੱਚੋਂ ਚਾਰ ਚਫੇਰੇ ਪ੍ਰਕਾਸ਼ ਹੀ ਪ੍ਰਕਾਸ਼। ਇਹ ਨਹੀਂ ਕਿ ਜਦੋਂ ਲੇਟਾਂਗੇ ਸਿਰਫ, ਹਰ ਵਕਤ ਹੀ, ਪਰ ਪਹਿਲੀ ਵਾਰ ਮਹਿਸੂਸ ਹੋਊ ਕਿ ਜਦੋਂ ਆਪਾਂ ਲੰਮੇ ਪੈ ਹੋਵਾਂਗੇ ਤੇ ਆਪਣੀਆਂ ਅੱਖਾਂ ਪ੍ਰਕਾਸ਼ ਨਾਲ ਭਰੀਆਂ ਹੋਣਗੀਆਂ, ਆਪਣਾ ਅੰਦਰ ਪ੍ਰਕਾਸ਼ ਨਾਲ ਭਰਿਆ ਹੋਊ ਤੇ ਆਪਣੇ ਸਰੀਰ ਦੇ ਬਾਰ-ਬਾਰ ਪ੍ਰਕਾਸ਼ ਫੈਲਿਆ ਹੋ। ਆਪਣਾ ਸਰੀਰ ਉਹਦੇ ਵਿੱਚੋਂ ਦਿਸਣਾ ਨਹੀਂ, ਉਸ ਪ੍ਰਕਾਸ਼ ਦੇ ਵਿੱਚ। ਪ੍ਰਕਾਸ਼ ਹੀ ਜਿਸ ਤਰ੍ਹਾਂ ਜਿੰਨਾ ਲੰਮਾ ਆਪਣਾ ਸਰੀਰ ਹੈ ਤੇ ਜਿੰਨਾ ਉੱਪਰ ਹੋਣਾ, ਇਹ ਸਾਰਾ ਪ੍ਰਕਾਸ਼ ਤੇ ਚਾਰ ਚਫੇਰੇ ਫੈਲਿਆ ਹੋਇਆ। ਸਤਿਗੁਰ ਮਿਲੀਐ ਆਪ ਗਿਆ, ਤ੍ਰੇ ਪਵਨ ਸੋਝੀ ਹੋਈ। ਨਿਰਮਲ ਜੋਤ ਪਸਰ ਰਹੀ, ਜੋਤੀ ਜੋਤ ਮਿਲਾਈ। ਤੇ ਉਸ ਵੇਲੇ ਫਿਰ ਇਹ ਵੀ ਸੋਝੀ ਹੁੰਦੀ ਕਿ ਸਾਰਾ ਬ੍ਰਹਿਮੰਡ ਆ ਪ੍ਰਕਾਸ਼ ਹੀ ਪ੍ਰਕਾਸ਼ ਨਾਲ ਭਰਿਆ ਹੋਇਆ। Before emergence, we realize ourselves just nothing but pure divine light and divine sound. They are together. Sound and light cannot be separated, scientists tell us. And then we realize everybody is just this sound and light, divine light. The people are walking divine lights is walking around. And then also the knowledge is imparted to us that the whole universe is filled with this divine light and sound. And this light contains all the attributes which Maharaj Ji states in Jap Sahib. ਇਸ ਪ੍ਰਕਾਸ਼ ਵਿੱਚ ਉਹ ਸਭ ਕੁਛ ਸਾਹਿਬ ਦਿਮਾਗ ਹੈ ਕਿ ਹੁਸਨਲ ਚਿਰਾਗ ਹੈ, ਇਹ ਸਭ ਕੁਛ ਹੀ ਹੈ। ਸੋ ਸਤਿਗੁਰ ਮਿਲੀਏ ਆਪ ਗਿਆ, ਤ੍ਰੇ ਪਵਨ ਸੋਝੀ ਹੋਈ।
त्रे पवन सोझी पाई, निर्मल जोत पसर रही, ज्योति जोत मिल। इस तो अगे आपां कल नूं देखांगे। हिरदे ते ध्यान रख। कहंदे हिरदे ते ध्यान रख के जी ते महसूस करना परमा सुरती विच वाहिगुरु, ते महसूस करना कि हिरदे ते परमात्मा घड़ी दी उल्ट दिशा विच घूम रहा। कहंदे निरत करिए मन नचाई, निरत करिए मन नचाई, निरत करिए मन नचाई, निरत करिए मन नचाई। पंजाबी विच किसे नूं नचाउण दा मतलब हुंदा जी कि ओदा मालक बनना, ओदा मालक बनना कि जिस तरह भी उन्होंने आखना उस तरह वो करू। आखेंगे इस तरह डांस कर, वो इस तरह डांस कर लग। तो महाराज जी कहते कि बंदगी करके उस स्टेज ते पहुँचना कि जिथे तेरे अंदर खुशियां नाल नचे ते तेरा मन तेरे काबू विच होवे, जिस मन नूं तू जिस तरह आखे उस तरह करे। Maharaj ji says that through meditation reach that state of consciousness where your insides will become loving, your insides feel dancing, your insides dance out of love for him, and your mind becomes totally under your control. So you dance out of love for him and make your mind dance according to your will, your order. So do not be, previously you were the slave and the mind was the master. Now the tables are going to be turned. You will become the master and the mind will become the slave. फिर मन नचाई नचाई, ये नहीं कि मन, महाराज जी ने ये नहीं कि मन नचाई। निरत करिए मन नचाई, गुर प्रसादी आप गवाई। And this is how you make two things happen simultaneously: pain of separation and love for him. And this is how the God, then the Guru will become merciful to you and you will shed your false self. Gur prasadi aap goy.
ਗੁਰੂ ਦੀ ਕਿਰਪਾ ਨਾਲ ਫਿਰ ਨਕਲੀ ਆਪਾ, ਹਉਮੈ ਵਾਲਾ ਨਕਲੀ ਆਪਾ, ਇਹਨੂੰ ਇਹਦੇ ਤੋਂ ਮੁਕਤ ਹੋ ਜੀ। ਹਿਰਦੇ ਤੇ ਧਿਆਨ ਰੱਖਣਾ ਪਲੀਜ਼। ਫੋਕਸ ਐਟ ਦਾ ਹਾਰਟ ਏਰੀਆ ਪਲੀਜ਼। ਦਿਲ ਬਾਗਿਆ ਮਾਇਆ, ਵੇ ਦਿਲ ਬਾਗਿਆ ਮਾਇਆ, ਦਿਲ ਬਾਗਿਆ ਮਾਇਆ, ਦਿਲ ਬਾਗਿਆ ਵੇ ਨਾਲੇ ਸਾਡੀ ਗੱਲ ਸੁਣ ਜਾਈ, ਨਾਲੇ ਨੱਚਣਾ ਸਿਖਾ ਮਾਇਆ। Oh my beloved, please come and meet me in the garden of the heart. I have something to say to you. I'll tell you then. And also there, while you are there, teach me how to dance, because you are asking me to dance. ਨਿਰਤ ਕਰੀ ਵੇ ਨਾਲੇ ਸਾਡੀ ਗੱਲ ਸੁਣ ਜਾਈ, ਨਾਲੇ ਨੱਚਣਾ ਸਿਖਾ ਮਾਇਆ, ਵੇ ਨਾਲੇ ਸਾਡੀ ਗੱਲ ਸੁਣ ਜਾਈ, ਨਾਲੇ ਨੱਚਣਾ ਸਿਖਾ ਮਾਇਆ, ਵੇ ਨਾਲੇ ਸਾਡੀ ਗੱਲ ਸੁਣ ਜਾਈ, ਨਾਲੇ ਨੱਚਣਾ ਸਿਖਾ ਮਾਇਆ, ਵੇ ਨਾਲੇ ਸਾਡੀ ਗੱਲ ਸੁਣ ਜਾਈ, ਨਾਲੇ ਨੱਚਣਾ ਸਿਖਾ ਮਾਇਆ। ਜੀ ਜ਼ਿੰਦਗੀ ਹੈ, ਜ਼ਿੰਦਗੀ ਵਿੱਚ ਦੁੱਖ ਸੁੱਖ ਆਉਂਦੇ ਰਹਿਣੇ ਜੀ, ਤੇ ਸੁੱਖ ਆਵੇ ਤੇ ਬਹੁਤ ਜ਼ਿਆਦਾ ਖੁਸ਼ ਨਹੀਂ ਹੋਣਾ, ਅੰਦਰ ਨਾਲ ਜੁੜੇ ਰਹਿਣਾ, ਅੰਦਰ ਦੀ ਖੁਸ਼ੀ ਦੇ ਨਾਲ ਆਪਾਂ ਜੁੜਨਾ, ਤੇ ਬਾਹਰ ਦੁੱਖ ਆ ਜਾਵੇ ਤੇ ਘਾਬਰਨਾ ਨਹੀਂ। ਕਈ ਵਾਰ ਅਸੀਂ ਕੱਲ੍ਹ ਵੀ ਈਮੇਲ ਆਈ ਸੀ, ਦੁੱਖ ਆ ਜਾਵੇ ਤੇ ਘਾਬਰਨਾ ਨਹੀਂ, ਉਹ ਸਮਾਂ ਵੀ ਲੰਘ ਜਾਣਾ ਹੈ, ਕੋਈ ਸਮਾਂ ਖਲੋਂਦਾ ਨਹੀਂ ਹੈ। ਦੁੱਖ ਜੋ ਆਉਂਦੇ ਹਨ ਉਹ ਆਪਾਂ ਨੂੰ ਬਹੁਤ ਵੱਡਾ ਸਬਕ ਸਿਖਾਉਣ ਆਉਂਦੇ ਹਨ। ਸੁੱਖ ਜੇ ਆਉਂਦੇ ਹਨ ਤੇ ਉਹ ਆਉਂਦੇ ਹਨ ਕਿ ਆਪਾਂ ਸੁੱਖਾਂ ਦੀ ਕੀਮਤ ਪਾਉਣੀ ਸਿੱਖੀਏ।
ਦੁੱਖ ਆਉਂਦੇ ਹਨ ਤੇ ਆਪਾਂ ਨੂੰ ਬਹੁਤ ਕੀਮਤੀ ਸਬਕ ਸਿਖਾਉਣ। ਸੋ ਇਹ ਦੋਵੇਂ ਆਉਂਦੇ ਜਾਂਦੇ ਰਹਿਣੇ, ਦੋਵੇਂ ਆਪਣੇ ਨਾਲ ਪੋਜ਼ਿਟਿਵ ਵੀ ਲੈ ਕੇ ਆਉਂਦੇ, ਦੁੱਖ ਵੀ ਆਪਣੇ ਨਾਲ ਪੋਜ਼ਿਟਿਵ ਵੀ ਲੈ ਕੇ ਆਉਂਦੇ। I was saying that many times I hear you having difficult times. And during the life, happiness and difficult times are going to visit us. But we should always remember that when the happy times come, they come to tell us that we should appreciate the happiness, and true happiness is through dwelling with God within. And when the difficult times come, they always bring, more difficult is the time, the more valuable is the lesson to be learned from there. So, ਘਾਬਰਨਾ ਨਹੀਂ ਬਿਲਕੁਲ। ਆਪਾਂ ਜਦੋਂ ਉਹਦੇ ਨਾਲ ਪਿਆਰ, ਪਰਮਾਤਮਾ ਨਾਲ ਪਿਆਰ ਪੈ ਗਿਆ ਤੇ ਫਿਰ ਘਬਰਾਹਟ ਹੋਣੀ ਨਹੀਂ। ਤੇ ਆਪ ਜਿਉਂ-ਜਿਉਂ ਤਜਰਬੇ ਦੇ ਨਾਲ ਆਪਾਂ ਨੂੰ ਪਤਾ ਲੱਗੂ ਕਿ ਕੋਈ ਸਮਾਂ ਵੀ ਖਲੋਂਦਾ ਨਹੀਂ ਔਰ ਮੁਸ਼ਕਿਲ ਆਈ ਹੈ, ਪਰ ਇਹ ਕੋਈ ਦੁਨੀਆ ਦਾ ਅੰਤ ਨਹੀਂ ਹੋਣ ਵਾਲਾ। The difficult time would come, but please we must remember that it's not going to be the end of the world. ਹਾਂਜੀ, ਇੱਕ ਬਹੁਤ ਹੀ ਐਲਾ ਵੀਲਰ ਵਿਲਕੌਕਸ, ਇੱਕ ਲੇਡੀ, ਉਹਨੇ ਇੱਕ ਬਹੁਤ ਪਿਆਰੀ ਕਵਿਤਾ ਲਿਖੀ ਹੈ ਕਿ this too shall pass away, ਕਿ ਇਹ ਦਿਨ ਵੀ ਲੰਘ ਜਾਣੇ। ਜਿਸ ਤਰ੍ਹਾਂ ਸਾਰੇ ਦਿਨ ਲੰਘ ਜਾਂਦੇ, ਹਰ ਦਿਨ ਆਉਂਦਾ ਤੇ ਉਹ ਚਲੇ ਜਾਂਦਾ, ਇਹ ਦਿਨ ਵੀ ਚਲੇ ਜਾਣੇ, ਇਹ ਦਿਨ ਵੀ ਚਲੇ ਜਾਣੇ, ਇਹ ਦਿਨ ਵੀ ਚਲੇ ਜਾਣੇ। So we must please remember that these days are, the duration of these days is decreasing every day. Every day the happier days are coming nearer and nearer. ਬਹੁਤ ਬੀਬੇ ਆਪਾਂ ਹਰ ਹਾਲਤ ਵਿੱਚ ਆਪਣੇ ਆਪ ਨੂੰ ਗਰਾਊਂਡਡ ਰੱਖਣਾ ਤੇ ਉਹ ਮੌਸਮ ਦੀ ਗੱਲ ਹੋਈ ਸੀ ਨਾ ਜੀ, ਯਾਦ ਰੱਖਣਾ ਕਿ ਮੈਂ ਬਹੁਤ ਸੋਹਣਾ ਮੌਸਮ ਬਣ ਕੇ ਰਹਿਣਾ ਹੈ। We should always remember that I must remain a very beautiful weather wherever I sit and stand, and remain very beautiful atmosphere all the time when I'm alone. ਦੂਰ ਬੈਠੇ ਤੇ ਰੋਜ਼ ਦਿਨ ਲੰਘ ਜਾਣੇ, ਪਰ ਆਪਾਂ ਨੂੰ ਚਾਹ ਹੋਣਾ ਚਾਹੀਦਾ ਰੋਜ਼ ਕਿ ਮੈਂ ਹੋਰ ਵਧੀਆ ਮੌਸਮ ਬਣ ਰਿਹਾ, ਮੇਰੀ ਸੁਰਤੀ ਰੋਜ਼ ਬਦਲ ਰਹੀ, ਮੇਰੀ ਸੁਰਤੀ ਰੋਜ਼ ਹੋਰ ਭਾਗਾਂ ਵਾਲੀ, ਹੋਰ ਪਿਆਰਾਂ ਵਾਲੀ ਬਣ ਰਹੀ।
ਦੂਰ ਬੈਠੇ ਸੱਜਣਾ ਵੇ ਰੱਖੀ, ਨਿਤ ਬਦਲਣ ਦਾ ਚਾਅ। ਚਾਅ ਦਿਨ ਭਾਵੇਂ ਕਿਹੋ ਜਿਹਾ ਵੀ ਹੋਣ, ਉਹ ਚਾਅ ਰੱਖਣਾ ਕਿ ਮੈਂ ਅੱਜ ਫਿਰ ਆਪਣੇ ਆਪ ਨੂੰ ਹੋਰ ਸੋਹਣਾ ਬਣਾਉਣਾ। ਦੂਰ ਬੈਠੇ ਸੱਜਣਾ ਵੇ ਰੱਖੀ, ਨਿਤ ਬਦਲਣ ਦਾ ਚਾਅ। ਦੂਰ ਬੈਠੇ ਸੱਜਣਾ ਵੇ ਰੱਖੀ, ਨਿਤ ਬਦਲਣ ਦਾ ਚਾਅ। ਦੂਰ ਬੈਠੇ ਸੱਜਣਾ ਵੇ ਰੱਖੀ, ਨਿਤ ਬਦਲਣ ਦਾ ਚਾਅ। ਆਪਣਾ ਮੌਸਮ, ਆਪਣੇ ਘਰ ਦਾ ਮੌਸਮ ਬਹੁਤ ਸੋਹਣਾ ਰੱਖਣਾ ਹੈ, ਹਰ ਹਾਲਤ ਵਿੱਚ ਬਹੁਤ ਸੋਹਣਾ ਹੈ। ਆਖਰ ਕੋਈ ਨਹੀਂ ਆਉਣੀ ਵੇ ਧੁੱਪਾਂ, ਛਾਵਾਂ ਹੀ ਆਉਣੀਆਂ। Nothing is going to bring the end of the world. These days are also going to pass. They are passing. They are passing. ਆਖਰ ਕੋਈ ਨਹੀਂ ਆਉਣੀ ਵੇ ਧੁੱਪਾਂ, ਛਾਵਾਂ ਹੀ ਆਉਣੀਆਂ। ਕੋਈ ਨਹੀਂ ਆਉਣੀ ਸਮਾਂ ਵੀ ਲੰਘ ਜਾਣਾ ਵੇ ਸਮਾਂ, ਕਦੇ ਨਾ ਟਿਕਿਆ। ਆਇਆ ਸਮਾਂ ਵੀ ਲੰਘ ਜਾਣਾ ਵੇ ਸਮਾਂ, ਕਦੇ ਨਾ ਟਿਕਿਆ। ਲੰਘ ਜਾਣਾ ਵੇ ਸਮਾਂ, ਕਦੇ ਨਾ ਟਿਕਿਆ। ਆਇਆ ਸਮਾਂ ਵੀ ਲੰਘ ਜਾਣਾ ਵੇ ਸਮਾਂ, ਕਦੇ ਨਾ ਟਿਕਿਆ। ਦੂਰ ਬੈਠੇ ਸੱਜਣਾ ਵੇ ਰੱਖੀ, ਨਿਤ ਬਦਲਣ ਦਾ ਚਾਅ। ਬਹੁਤ ਬੀਬੇ ਸੀ। ਹਮੇਸ਼ਾ ਯਾਦ ਰੱਖਣਾ ਜੀ ਕਿ ਹਰ ਥੋੜ੍ਹੇ ਮੁਸ਼ਕਿਲ ਦਿਨ ਜਦੋਂ ਆਉਂਦੇ, ਉਹ ਆਪਾਂ ਨੂੰ ਤਕੜਿਆਂ ਕਰਨ ਲਈ ਆਉਂਦੇ, ਤਕੜਿਆਂ ਕਰਨ ਲਈ ਆਉਂਦੇ। ਅਤੇ ਇੱਕ ਦਿਨ ਆਪਾਂ ਇੰਨੇ ਤਕੜੇ ਹੋ ਜਾਣਾ
ਕਿ ਜਿਸ ਤਰ੍ਹਾਂ ਪਰਮਾਤਮਾ ਇਕੱਲਾ ਰਹਿੰਦਾ ਹੈ, ਉਹ ਇੰਨਾ ਸ਼ਕਤੀਵਾਨ। He wants us to become like him. Our Father, ਉਹ 10 ਜਾਮਿਆਂ 'ਚ ਆਏ ਅਤੇ ਆਪਾਂ ਨੂੰ ਦਿਖਾ ਕੇ ਗਏ ਕਿ ਤੇਰਾ ਬਾਪ ਕਿਹੋ ਜਿਹਾ ਹੈ, ਅਤੇ ਬਾਪ ਦੇ ਬੱਚੇ ਉਹਦੇ ਵਰਗੇ ਹੀ ਹੁੰਦੇ। ਤੂੰ ਵੀ ਇਸ ਤਰ੍ਹਾਂ ਹੌਸਲੇ ਵਾਲਾ ਬਣਨਾ, ਹੌਸਲੇ ਵਾਲਾ। Our Creator, our Father showed us that how courageous He is, and we are His children, and children are always like their parents, so we must be like Him. बहुत बीबे से बहुत बहुत मेहरबानी साथ देन दा, ਦਰਸ਼ਨ ਦੇਣ ਦਾ। ਜੀ ਆਇਆਂ ਨੂੰ, ਜੀ ਹਿਰਦੇ ਤੇ, ਹਿਰਦੇ ਤੇ। ਗੁਰ ਪ੍ਰਸਾਦੀ ਆਪ ਗਵਾਈ, ਗੁਰ ਪ੍ਰਸਾਦੀ ਆਪ ਗਵਾਈ, ਗੁਰ ਪ੍ਰਸਾਦੀ ਆਪ ਗਵਾਈ, ਗੁਰ ਪ੍ਰਸਾਦੀ ਆਪ ਗੁਰ ਪ੍ਰਸਾਦੀ ਆਪ ਗਵਾਈ, ਗੁਰ ਪ੍ਰਸਾਦੀ ਆਪ ਗਵਾਈ, ਗੁਰ ਪ੍ਰਸਾਦੀ ਆਪ ਗਵਾਈ, ਗੁਰ ਪ੍ਰਸਾਦੀ